ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਦੀ ਸਥਿਤੀ ਦੇ ਚਲਦੇ ਸਮਝੌਤਾ ਐਕਸਪ੍ਰੈਸ ਨੂੰ ਬੰਦ ਕਰ ਦਿੱਤਾ ਗਿਆ ਸੀ, ਪਰ ਐਤਵਾਰ ਨੂੰ ਰਾਤ 11:10 ਤੇ ਟ੍ਰੇਨ ਪੁਰਾਣੀ ਦਿੱਲੀ ਤੋਂ ਅਟਾਰੀ ਲਈ ਰਵਾਨਾ ਹੋਈ। ਹਾਲਾਂਕਿ ਇਸ ਵਿੱਚ ਸਿਰਫ 12 ਯਾਤਰੀਆਂ ਨੇ ਹੀ ਟਿਕਟ ਬੁੱਕ ਕਰਵਾਈ। ਪੁਲਵਾਮਾ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਬਦਲੇ ਹਾਲਾਤਾਂ ਨੂੰ ਵੇਖਦੇ ਹੋਏ ਰੇਲ ਗੱਡੀ ਨੂੰ 28 ਫਰਵਰੀ ਨੂੰ ਰੱਦ ਕਰ ਦਿੱਤਾ ਸੀ। ਵਿੰਗ ਕਮਾਂਡਰ ਅਭਿਨੰਦਨ ਦੀ ਵਤਨ ਵਾਪਸੀ ਤੋਂ ਬਾਅਦ ਸਮਝੌਤਾ ਐਕਸਪ੍ਰੈਸ ਦੀ ਬਹਾਲੀ ਦਾ ਐਲਾਨ 2 ਮਾਰਚ ਨੂੰ ਕੀਤਾ ਗਿਆ। ਉੱਥੇ ਇੰਸਪੈਕਟਰ ਮਨੋਜ ਕੁਮਾਰ ਨੇ ਦੱਸਿਆ ਕਿ ਟ੍ਰੇਨ ਤੈਅ ਸਮੇਂ ਤੇ ਰਵਾਨਾ ਹੋਈ ਤੇ ਸੋਮਵਾਰ ਨੂੰ ਪਾਕਿਸਤਾਨ ਤੋਂ ਵਾਪਸੀ ਕਰੇਗੀ। ਅੱਜ ਟ੍ਰੇਨ ਜਾ ਰਹੀ ਹੈ ਜੋ ਪਾਕਿਸਤਾਨ ਕੇ ਲਿਏ ਸਮਝੌਤਾ ਐਕਸਪ੍ਰੈਸ ਜਾਤੀ ਹੈ। ਜੀ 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 ਸਰ, ਤੋ ਇਸ ਟ੍ਰੇਨ ਮੇਂ ਅੱਜ ਕਿਤਨੇ ਪੈਸੇਂਜਰ ਜਾ ਰਹੇ ਹੈਂ ਔਰ ਵੋ ਕਹਾਂ ਕੇ ਹੈਂ? ਅੱਜ ਇਸ ਮੇਂ 12 ਪੈਸੇਂਜਰ ਜਾ ਰਹੇ ਹੈਂ ਜੋ ਪਾਕਿਸਤਾਨ ਨੇਸ਼ਨ ਗਏ ਹੈਂ। ਸਰ, ਇੱਕ ਚੀਜ਼ ਔਰ ਕਿ ਟ੍ਰੇਨ ਜਬ ਜਾਤੀ ਹੈ ਤੋ ਔਰ ਖਾਸ ਕਰਕੇ ਬੀਚ ਮੇਂ ਖਬਰ ਆਈ ਥੀ ਕਿ ਟ੍ਰੇਨ ਕੈਂਸਲ ਹੋ ਗਈ ਹੈ, ਜੀ ਜੀ ਸਾਈਡ ਸੇ ਦੁਬਾਰਾ ਰੀਸਟੋਰ ਕੀ ਗਈ। ਜੀ ਜੀ ਹਾਂ, ਤੋ सिक्योरिटी बहुत ज़्यादा देखना पड़ता होगा। जी जी सर, क्या क्या करते हैं सिक्योरिटी? सिक्योरिटी के तो इस गाड़ी पे हम इसी गाड़ी के सभी गाड़ियों के हम चाक चौबंद पुख्ता इंतजाम करते हैं। विशेषकर इस गाड़ी पे हमें विशेष ज़्यादा ध्यान रखना पड़ता है। इसके लिए हम सबसे पहले जो भी पैसेंजर आते हैं उनको DFMD से गुजारते हैं, बाद में उनका लगेज और सामान को एक लाइन में लगवा के वहाँ से डॉग स्क्वाड से उसको चेक कराते हैं और इनकी वीडियोग्राफी कराते हैं। उसके बाद ये इमिग्रेशन के लिए जाते हैं, वहाँ पर इनके पासपोर्ट वगैरह चेक होते हैं। पैसेंजर जो भी जाते हैं वहाँ पासपोर्ट चेक होने के बाद इसको बैगेज स्कैनर मशीन से गुजारते हैं, वहाँ से सामान को जो भी सामान निकल रहा है तो साथ में लेते हैं उसको चेक किया जाता है। चेकिंग में भी फिर लेडीज पैसेंजर को लेडीज स्टाफ चेक करता है, जेंट्स को जेंट्स चेक करता है। वहाँ से गुजरने के बाद इनका फिर हम वहाँ से जो पार्सल डिपार्टमेंट है हमारा वहाँ से इनके लगेज का वेट होगा। वेट होने के बाद उसको वहाँ से फिर हम उस पर टैग बांधते हैं, जो चेक होने के बाद टैग बांधने के बाद फिर गाड़ी की एंट्री कर देते हैं। ਸਮਝੌਤਾ ਐਕਸਪ੍ਰੈਸ ਭਾਰਤ ਤੇ ਪਾਕਿਸਤਾਨ ਵਿਚਾਲੇ ਹਫਤੇ 'ਚ 2 ਦਿਨ ਚੱਲਦੀ ਹੈ। ਭਾਰਤ ਤੋਂ ਇਹ ਐਤਵਾਰ ਤੇ ਬੁੱਧਵਾਰ ਰਵਾਨਾ ਹੁੰਦੀ ਹੈ, ਉੱਥੇ ਹੀ ਪਾਕਿਸਤਾਨ ਤੋਂ ਇਹ ਸੋਮਵਾਰ ਤੇ ਵੀਰਵਾਰ ਨੂੰ ਵਾਪਸੀ ਕਰਦੀ ਹੈ। ਇਹ ਟ੍ਰੇਨ ਦਿੱਲੀ ਤੋਂ ਅਟਾਰੀ ਤੇ ਲਾਹੌਰ ਤੋਂ ਵਾਹਗਾ ਬਾਰਡਰ ਤੱਕ ਜਾਂਦੀ ਹੈ। ਦਿੱਲੀ ਤੋਂ ਅਟਾਰੀ ਵਿਚਾਲੇ ਟ੍ਰੇਨ ਦਾ ਕੋਈ ਕਮਰਸ਼ੀਅਲ ਸਟੋਪੇਜ ਨਹੀਂ ਹੈ। ਭਾਰਤ ਤੇ ਪਾਕਿਸਤਾਨ ਵਿਚਾਲੇ ਸਮਝੌਤਾ ਐਕਸਪ੍ਰੈਸ ਦੀ ਸ਼ੁਰੂਆਤ ਸਾਲ 1971 ਦੇ ਯੁੱਧ ਤੋਂ ਬਾਅਦ 22 ਜੁਲਾਈ 1976 ਨੂੰ ਸ਼ਿਮਲਾ ਸਮਝੌਤੇ ਤਹਿਤ ਹੋਈ ਸੀ। ਬਿਊਰੋ ਰਿਪੋਰਟ, ਡੇਲੀ ਪੋਸਟ, ਪੰਜਾਬੀ। ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ, ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।